ਕਮਾਲੀ ਚੱਕਰਦਾਰ। ਕਮਾਲੀ ਚੱਕਰਦਾਰ ਉਹ ਤਿਹਾਈ ਹੁੰਦੀ ਆ ਜਿਹਦੇ ਹਰ ਇੱਕ ਪੱਲੇ ਦੇ ਵਿੱਚ 3 ਦਾ ਹੁੰਦੇ ਆ। ਜਿੱਦਾਂ ਆਪਾਂ ਪਹਿਲਾਂ ਹੁਣੇ ਦੇਖਿਆ ਸੀਗਾ 3 ਤਾਲ ਦੇ ਵਿੱਚ ਆਪਾਂ ਬਣਾਦੇ ਸੀਗੇ ਨਾ, ਕਿਟ ਤੈ ਗਦੀਗਨ ਧਾ, ਕਿਟ ਤੈ ਗਦੀਗਨ ਧਾ, ਕਿਟ ਤੈ ਗਦੀਗਨ ਧਾ। ਹੁਣ ਜਾਣੀ ਕਿ ਇਹਦੇ ਪੱਲੇ ਬਣਨੇ ਆ ਕਿਟ ਤੈ ਗਦੀਗਨ ਧਾ ਧਾ ਧਾ, ਕਿਟ ਤੈ ਗਦੀਗਨ ਧਾ ਧਾ ਧਾ, ਕਿਟ ਤੈ ਗਦੀਗਨ ਧਾ ਧਾ ਧਾ। ਤੇ ਫਿਰ ਇਹਨਾਂ ਦਾ ਵਿਸਥਾਰ ਇਸ ਤਰੀਕੇ ਨਾਲ ਹੋਵੇ ਕਿ ਜਦੋਂ ਇਹਦਾ ਚੱਕਰਦਾਰ ਵੱਜਣਾ ਤੇ ਪਹਿਲੀ ਵਾਰੀ ਤਾਂ ਪਹਿਲੇ ਪੱਲੇ ਦਾ ਪਹਿਲਾ ਧਾ ਸਮ ਤੇ ਆਵੇ, ਤੇ ਦੂਜੀ ਵਾਰੀ ਦੂਜੇ ਪੱਲੇ ਦਾ ਦੂਜਾ ਧਾ ਸਮ ਤੇ ਆਵੇ, ਤੇ ਤੀਜੀ ਵਾਰੀ ਤੀਜੇ ਪੱਲੇ ਦਾ ਤੀਜਾ ਧਾ ਸਮ ਤੇ ਆਵੇ। ਸੋ ਪਹਿਲੀ ਜਦੋਂ ਅਸੀਂ ਲੁੱਕ ਦੇਖਦੇ ਹਾਂ ਤਾਂ ਪਹਿਲੀ ਅਤੇ ਨਜ਼ਰ ਮਾਰਦੇ ਹਾਂ ਤਾਂ ਸਾਨੂੰ ਇਹ ਕੰਪਲੀਕੇਟਡ ਲੱਗਦਾ ਕੰਮ, ਪਰ ਇੰਨਾ ਗੁੰਝਲਦਾਰ ਨਹੀਂ। ਆਪਾਂ ਹੌਲੀ ਹੌਲੀ ਇਹਦੇ 'ਤੇ ਕੰਮ ਕਰਨਾ ਸ਼ੁਰੂ ਕਰ ਦੇਣਾ। ਆਪਾਂ ਦੇਖਾਂਗੇ ਕਿ ਉਸੇ ਹਿਸਾਬ ਨਾਲ ਇਹ ਵੀ ਸਾਡੀ ਨਿਕਲ ਆਣੀ ਆ। ਜਿਹੜੀਆਂ ਇਹ ਧਿਆਈਆਂ ਹੁੰਦੀਆਂ ਕਿਉਂਕਿ ਧਾ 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 ਕਰਨ ਨਾਲ ਲੰਬੀਆਂ ਹੋ ਜਾਂਦੀਆਂ, ਸੋ ਇਸ ਕਰਕੇ ਇਹਨੂੰ ਆਮ ਤੌਰ 'ਤੇ 7 ਬਰਤਨਾਂ ਦੇ ਵਿੱਚ ਫਿੱਟ ਕੀਤਾ ਜਾਂਦਾ। ਅਤੇ ਦੇਖਣ ਲਈ ਕਿ ਕਿੰਨੇ ਬਣੇ 16 ਗੁਣਾ 7, 16 7 112 ਜਮਾ 1 113, ਅਤੇ ਉਹਦਾ ਬਟਾ ਕਰ ਲਓ 3, ਅਤੇ ਇਹ ਸਾਡਾ ਹੋ ਗਿਆ 37 37 ਅਤੇ 111, ਅਤੇ 2 ਮਾਤਰਾਵਾਂ ਸਾਡੇ ਕੋਲ ਬਚ ਗਈਆਂ, ਅਤੇ ਉਹ ਅਸੀਂ ਇੱਕ ਇੱਕ ਕੰਮ ਦੇ ਦੇਣਾ। ਇਹਦਾ ਮਤਲਬ ਆਪਾਂ 37 ਮਾਤਰਾ ਦਾ ਪੱਲਾ ਬਣਾਉਣਾ। ਹੁਣ ਆਪਾਂ 37 ਮਾਤਰਾ ਦਾ ਪੱਲਾ ਕਿੱਦਾਂ ਬਣਾਈਏ ਕਿ ਇਹਦੀ ਜਿਹੜੀ ਫਿਟਿੰਗ ਹੋਵੇ ਉਹ ਪਹਿਲੀ ਵਾਰੀ ਤਾਂ ਚਲੋ ਵੱਜ ਗਈ, ਜਦੋਂ ਪਹਿਲੀ ਵਾਰੀ ਪਹਿਲਾ ਦਾ ਆਇਆ ਉਹ 17 ਤੇ ਆ ਗਿਆ, ਤੇ ਉਹ ਤੋਂ ਬਾਅਦ ਦੂਜਾ ਦਾ ਫਿਰ ਕਿੱਦਾਂ ਸਮ ਤੇ ਆਵੇ ਉਹ ਦੇਖਣ ਲਈ ਪਹਿਲਾਂ ਆਪਾਂ ਉਸੇ ਤਰੀਕੇ ਨਾਲ ਸ਼ੁਰੂ ਕਰਨਾ ਜਿੱਦਾਂ ਆਪਾਂ ਫਰਮੈਸ਼ੀ ਦਾ ਚੱਕਰਦਾਰ ਦਾ ਮੈਥ ਸ਼ੁਰੂ ਕੀਤਾ ਸੀ। ਉਹ ਕੀ ਕਿ 37 ਮਾਤਰਾ ਦਾ ਟੋਟਲ ਪੱਲਾ ਆ, ਉਹਦੇ ਵਿੱਚੋਂ 17 ਘਟਾ ਲਓ, ਬਾਕੀ ਦੇ ਬਚ ਗਏ 20। ਹੁਣ ਜੇ ਅਸੀਂ ਫਰਮੈਸ਼ੀ ਇੱਥੇ ਬਣਾਉਣੀ ਹੁੰਦੀ ਤਾਂ ਸਾਡਾ 10 ਮਾਤਰਾ ਦਾ ਪੱਲਾ ਬਣਨਾ ਸੀ, ਸਾਨੂੰ ਪਤਾ ਲੱਗ ਗਿਆ। ਪਰ ਇਹਦੇ ਵਿੱਚ ਕੀ ਕਰਨਾ, ਇਹਦੇ ਵਿੱਚ ਆਪਾਂ 8 ਹੋਰ ਘਟਾ ਲੈਣੇ ਆ। 8 ਹੋਰ ਕਿਉਂ ਘਟਾਣੇ ਆ? ਉਹ ਇਸ ਕਰਕੇ ਕਿਉਂਕਿ ਸਾਨੂੰ ਪਤਾ ਆ ਕਿ ਕਿਟ ਤੱਕ ਗਦੀਗਨ ਧਾ ਧਾ ਧਾ, ਕਿਟ ਤੱਕ ਗਦੀਗਨ ਧਾ ਧਾ, ਜਿਹੜਾ ਅਸੀਂ ਕਹਿੰਦੇ 3 ਵਾਰੀ ਧਾ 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 ਕਹਿੰਦੇ, ਇਹਦੇ ਮਤਲਬ 3 ਪੱਲਿਆਂ ਦੇ ਵਿੱਚ ਇੱਕੋ ਪੱਲੇ ਦੇ ਵਿੱਚ ਉਹ 9 ਵਾਰੀ ਧਾ ਵੱਜ ਜਾਂਦਾ। ਅਤੇ ਜਿਹੜਾ ਸਾਡਾ ਪਹਿਲਾ ਧਾ ਉਹ 17 ਤੇ ਵੱਜ ਗਿਆ। ਇਹਦਾ ਮਤਲਬ ਜਦੋਂ ਤੱਕ ਪਹਿਲਾ ਪੱਲਾ ਮੁੱਕਣਾ 8 ਵਾਰੀ ਹੋਰ ਧਾ ਵੱਜਣਾ। ਜਿਹੜਾ ਉਹ ਧਾ ਵੱਜਣਾ ਉਹਨੂੰ ਵਿੱਚੋਂ ਘਟਾ ਲਓ। ਸੋ ਬਾਕੀ ਬਚ ਗਿਆ ਸਾਡੇ 20 ਚੋਂ 8 ਕੱਢੇ, ਬਾਕੀ ਬਚ ਗਏ 12। ਇਹਦਾ ਮਤਲਬ ਸਾਡਾ 6 ਮਾਤਰਾ ਦਾ ਪੱਲਾ ਬਣਨਾ। ਸੋ ਇਹਦੇ ਵਿੱਚ ਆਪਾਂ ਉਹ 3 ਧਾ ਨਹੀਂ ਗਿਣੇ। ਸੋ ਹੁਣ ਕੀ ਹੋ ਗਿਆ ਕਿ 16 ਚੋਂ 6 ਕੱਢੇ, ਬਾਕੀ ਰਹਿ ਗਿਆ 10। ਸੋ 10 ਮਾਤਰਾ ਦਾ ਪਹਿਲਾਂ ਮੁੱਖੜਾ ਬਣਾ ਲੈਣਾ ਆਪਾਂ, ਉਹ ਤੋਂ ਬਾਅਦ 6 ਮਾਤਰਾ ਦਾ ਕੋਈ ਪੱਲਾ ਬਣਾ ਕੇ 3 ਧਾ ਮਾਰ ਦੇਣੇ, ਫਿਰ ਉਹ 6 ਮਾਤਰਾ, ਫਿਰ 3 ਧਾ, ਫਿਰ 6 ਅਤੇ ਫਿਰ 3 ਧਾ। ਜਦੋਂ ਇਹਨੇ ਇੱਕ ਵਾਰੀ ਬਣਨਾ ਅਤੇ ਇਹਨੇ 37 ਦਾ ਬਣ ਜਾਣਾ, ਅਤੇ ਉਹ ਤੋਂ ਬਾਅਦ ਆਪਾਂ 1 ਮਾਤਰਾ ਦਾ ਦਮ ਦੇ ਕੇ ਇਹਨੂੰ 3 ਵਾਰੀ ਵਜਾ ਦੇਣਾ, ਅਤੇ ਇਸ ਤਰੀਕੇ ਨਾਲ ਕਮਾਲੀ ਚੱਕਰਦਾਰ ਆ ਜਾਣੀ ਆ। ਇਹਦਾ ਬਾਕੀ ਸਾਰਾ ਹਿਸਾਬ ਉਹੀ ਆ। ਜੇ ਕਹੇ ਕੋਈ ਕਿਸੇ ਇਸ ਮਾਤਰਾ ਤੋਂ ਚੱਕਣੀ ਜਾਂ ਉਸ ਮਾਤਰਾ ਤੋਂ ਚੱਕਣੀ ਆ, ਉਹਦਾ ਕੋਈ ਚੱਕਰ ਨਹੀਂ ਹੈ। ਉਨੀਆਂ ਮਾਤਰਾਵਾਂ ਵਿੱਚੋਂ ਘਟਾ ਕੇ ਉਹਨੂੰ 3 ਤੇ ਵੰਡ ਲਓ, ਅਤੇ ਜਿਹੜਾ ਉਹਦਾ ਮੈਥ ਆਉਂਦਾ ਆ ਜਿਸ ਤਰੀਕੇ ਨਾਲ ਪਹਿਲਾਂ ਆਪਣਾ ਫਰਮੈਸ਼ੀ ਦਾ ਆਉਂਦਾ ਸੀਗਾ, ਅਤੇ ਉਹਦੇ ਵਿੱਚ 8 ਦੀ ਹੋਰ ਐਡਜਸਟਮੈਂਟ ਕਰ ਲਓ। ਹੁਣ ਮੈਂ ਇੱਥੇ ਮਾੜਾ ਜਿਹਾ ਦੇਖਦਾ ਕਿ ਕਈ ਤਿਹਾਈਆਂ ਹੁੰਦੀਆਂ 4 ਧਾ ਦੀਆਂ ਤਿਹਾਈਆਂ, ਜਾਣੀ ਕਿ ਕਿਟ ਤੱਕ ਗਦੀਗਨ ਧਾ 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 ਧਾ, ਕਿਟ ਤੱਕ ਗਦੀਗਨ ਧਾ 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 ਧਾ, 4 ਧਾ ਹੁੰਦੇ ਉਹਨਾਂ ਦੇ ਵਿੱਚ, ਅਤੇ ਉਹ 4 ਵਾਰੀ ਵੱਜਦੀਆਂ। ਫਿਰ ਇਹਦਾ ਮਤਲਬ ਉਹਨੂੰ ਤਿਹਾਈ ਤਾਂ ਨਹੀਂ ਕਹਿ ਸਕਦੇ, ਚੌਹਾਈ ਰੱਖ ਲਓ, ਕੁਛ ਵੀ ਰੱਖ ਲਓ, ਪਰ ਉਹਦਾ ਤਿਹਾਈ ਕਹਿ ਦਿੰਦੇ ਉਹਨੂੰ ਵੀ। 4 ਧਾ ਦੀ ਕਮਾਲੀ ਚੱਕਰ ਦਾ, ਅਤੇ ਉਹਨੂੰ ਸੈੱਟ ਕਰਨਾ ਹੋਵੇ ਤਾਂ ਫਿਰ ਉਹਨੂੰ ਆਪਾਂ ਕਰਾਂਗੇ 10 ਬਰਤਨਾਂ ਦੇ ਵਿੱਚ ਸੈੱਟ। ਉਹਦਾ ਮੈਥ ਵਧੀਆ ਆਊਗਾ। 16 ਗੁਣਾ 10 160 ਜਮਾ 1 161 ਬਣ ਗਏ। ਅਤੇ ਜਦੋਂ ਆਪਾਂ ਇਹਨੂੰ ਫਿਰ ਹੁਣ 4 ਤੇ ਵੰਡਣਾ, ਆਪਾਂ ਜਦ ਇਹਨੂੰ ਆਪਾਂ 4 ਤੇ ਵੰਡਿਆ ਅਤੇ ਸਾਡੇ ਕੋਲ ਬਣ ਗਿਆ 40 ਮਾਤਰਾ ਦਾ ਇੱਕ ਪੱਲਾ, 40 ਚੌਕਾ 160, ਅਤੇ 1 ਸਾਡੇ ਕੋਲ ਬਚ ਗਿਆ। ਅਤੇ ਹੁਣ 1 ਨੂੰ ਆਪਾਂ ਹੁਣ 4 ਥਾਂ ਸੈੱਟ ਨਹੀਂ ਕਰ ਸਕਦੇ। ਸੋ ਇਸ ਕਰਕੇ ਕੀ ਕਰਨਾ ਕਿ ਇਹਦੇ ਵਿੱਚੋਂ ਆਪਾਂ 1 ਮਾਤਰਾ ਛੱਡਣ ਦੀ ਬਜਾਏ 9 ਘਟਾ ਲਓ। ਸੋ ਹੁਣ 161 ਚੋਂ ਜਦੋਂ ਅਸੀਂ 9 ਕੱਢ ਲੈਣੇ ਆ, ਅਤੇ ਬਾਕੀ ਰਹਿ ਜਾਣੇ ਸਾਡੇ ਕੋਲ 152, ਉਹਨਾਂ ਨੂੰ 4 ਤੇ ਵੰਡਿਆ ਅਤੇ ਸਾਡਾ ਆ ਗਿਆ 38, ਅਤੇ 38 ਦਾ ਹੋ ਗਿਆ ਸਾਡਾ ਪੱਲਾ। ਅਤੇ ਜਿਹੜੀਆਂ ਸਾਡੀਆਂ 9 ਮਾਤਰਾ ਆ ਉਹ ਸਾਡਾ 3 ਮਾਤਰਾ ਦਾ ਦਮ ਆ ਜਾਣਾ, ਕਿਉਂਕਿ ਇਹਦੇ ਵਿੱਚ ਹੁਣ 3 ਦਮ ਆਣੇ ਨਾ, ਕਿਉਂਕਿ ਇਹਨੇ 4 ਵਾਰ ਵੱਜਣਾ।
ਤੇ ਇਹ ਇੱਕ ਹੋਰ ਵੀ ਮੈਂ ਤੁਹਾਨੂੰ ਦੱਸਦਾ, ਕਈ ਵਾਰੀ ਇੱਦਾਂ ਇੱਕ ਪੱਲਾ ਛੋਟਾ ਕਰ ਲਈਦਾ, ਕੰਮ ਬਹੁਤ ਸੌਖਾ ਹੋ ਜਾਂਦਾ। ਜਿੱਦਾਂ ਮੰਨ ਲਓ ਕੋਈ ਫਰਮਾਇਸ਼ੀ ਚੱਕਰਦਾਰ ਤੁਹਾਨੂੰ ਬਣਾਉਣੀ ਆ, ਜਿੱਦਾਂ ਆਪਾਂ ਪਹਿਲੇ ਵੀਡੀਓ ਦੇ ਵਿੱਚ ਬਣਾਉਂਦੇ ਸੀ, ਕੋਈ ਕਹੇ ਕਿ 9ਵੀਂ ਮਾਤਰਾ ਤੋਂ ਚੁੱਕੋ ਜੀ 3 ਤਾਲ ਦੀ ਫਰਮਾਇਸ਼ੀ ਚੱਕਰਦਾਰ। ਸੋ ਹੁਣ ਆਪਾਂ ਬਣਾਉਂਦੇ ਸੀਗੇ ਆਪਣਾ 5 ਬਰਤਨਾਂ ਦੇ ਵਿੱਚ 16 ਪੰਜੇ 80 ਜਮਾਂ 1 81, ਉਹਨਾਂ ਚੋਂ ਜਦੋਂ ਅਸੀਂ 8 ਕਢਾਉਂਦੇ ਆ ਤੇ ਬਾਕੀ ਬਚ ਜਾਂਦੇ ਆ 73 ਤੇ 24 30 72 ਤੇ 1 ਮਾਤਰਾ ਸਾਡੇ ਕੋਲ ਬਚ ਗਈ। ਤੇ ਇਹਨੂੰ ਇੱਕ ਨੂੰ ਆਪਾਂ ਕਿੱਦਾਂ ਐਡਜਸਟ ਕਰਨਾ, ਇਹ ਤਾਂ ਫਿਰ ਉਹ ਬਹੁਤ ਐਡਵਾਂਸ ਕੰਮ ਹੋ ਜਾਂਦਾ। ਪਰ ਜੇ ਇੱਦਾਂ ਮੁਸ਼ਕਲ ਲੱਗੇ, ਉਹ ਵੀ ਆਪਾਂ ਬਾਅਦ ਵਿੱਚ ਕਿਤੇ ਫਿਰ ਵੀਡੀਓ ਬਣਾ ਕੇ ਦੇਖਾਂਗੇ ਉਹਨੂੰ ਕਿੱਦਾਂ ਐਡਜਸਟ ਕਰਨਾ। ਪਰ ਸੌਖਾ ਕੰਮ ਇਹ ਆ ਕਿ ਜੇ 24 ਮਾਤਰਾ ਦਾ ਪੱਲਾ ਬਣਦਾ, ਪੱਲੇ ਨੂੰ ਇੱਕ ਛੋਟਾ ਕਰ ਲਓ, 23 ਮਾਤਰਾ ਦਾ ਪੱਲਾ ਬਣਾ ਲਓ। ਸੋ 23 30 69 ਤੇ 4 ਬਚ ਗਈਆਂ। ਤੇ ਹੁਣ 4 ਸਾਡੇ ਕੋਲ 2 ਨਾਲ ਬਹੁਤ ਸੋਹਣੀਆਂ ਵੰਡ ਹੋ ਜਾਣੀਆਂ। 23 ਮਾਤਰਾ ਦਾ ਪੱਲਾ ਬਣਾ ਕੇ 2 2 ਮਾਤਰਾ ਦਾ ਦਮ ਦੇ ਦਿਓ। ਤੇ ਬਾਕੀ ਉਹ 23 ਮਾਤਰਾ 'ਚ ਕੀ ਵੱਜਣਾ, ਉਹ ਮੈਥ ਉਸੇ ਤਰੀਕੇ ਨਾਲ ਬਣਨਾ ਜਿੱਦਾਂ ਆਪਣਾ ਪਹਿਲਾਂ ਬਣਿਆ ਸੀ। ਸੋ ਇਸ ਤਰੀਕੇ ਨਾਲ ਇਹ ਸਾਰਾ ਤੁਹਾਡਾ ਕੰਮ ਆਸਾਨ ਹੋ ਜਾਂਦਾ। ਪਰ ਮੈਂ ਇੱਥੇ ਇੱਕ ਜ਼ਰੂਰ ਤੁਹਾਨੂੰ ਦੱਸ ਦਿਆਂ ਕਿ ਜਦੋਂ ਇੰਟਰਨੈਟ ਤੋਂ ਕੋਈ ਚੀਜ਼ ਆਪਾਂ ਸਿੱਖਦੇ ਹਾਂ ਤਾਂ ਉਹ ਬੜੀ ਮੁਸ਼ਕਿਲ ਹੋ ਜਾਂਦੀ ਸਿੱਖਣੀ। ਉਹ ਇਸ ਕਰਕੇ ਕਿ ਬੰਦਾ ਇੱਕੋ ਵਾਰੀ ਬਹੁਤ ਕੁਝ ਦੇਖ ਲੈਂਦਾ ਤੇ ਉਹ ਨਾ ਕੁਝ ਪੱਲੇ ਪੈਂਦਾ, ਪਿਛਲਾ ਵੀ ਭੁੱਲ ਜਾਂਦਾ ਤੇ ਮੋਹਰਲਾ ਵੀ ਨਹੀਂ ਆਉਂਦਾ। ਸੋ ਇਸ ਕਰਕੇ ਇਹਨੂੰ ਆਪ ਹੀ ਥੋੜ੍ਹਾ ਥੋੜ੍ਹਾ ਕਰਕੇ ਸਿੱਖਣਾ, ਕਿਉਂਕਿ ਜੇ ਤੁਸੀਂ ਕਿਸੇ ਗੁਰੂ ਕੋਲ ਸਿੱਖਣ ਜਾਂਦੇ ਆ ਤਾਂ ਉਹਨੇ ਪਤਾ ਨਹੀਂ ਕਈ ਸਾਲਾਂ 'ਚ ਤੁਹਾਨੂੰ ਦੱਸਣਾ ਸੀ। ਸਾਲਾਂ ਦਾ ਕੀ, ਉਹ ਜਿਹੜਾ ਮੈਂ ਤੁਹਾਨੂੰ ਪਹਿਲਾਂ ਨਹੀਂ ਸੀ ਦੱਸਿਆ ਕਿ ਤਾਲ ਅੰਕ ਦੇ ਵਿੱਚ ਇਹਦੇ ਬਾਰੇ ਲਿਖਿਆ, ਉੱਥੇ ਉਹ ਲਿਖ ਰਹੇ ਆ कि चक्रदार और विशेषकर कमाली चक्रदारों के गणित को निकालने की कुंजी भारत के कुछ ही संगीत विद्वानों के पास गुप्त रूप से सुरक्षित है। सो गुप्त रूप ਵਿੱਚ ਉਹਨਾਂ ਨੇ ਰੱਖੀ, ਉਹ ਕਦੇ ਵੀ ਨਹੀਂ ਕਿਸੇ ਨੂੰ ਦੱਸਦੇ। ਤੇ ਜਿਹੜੀ ਉਹ ਦੱਸਦੇ ਵੀ ਆ, ਉਹ ਵੀ ਮੈਂ ਤੁਹਾਨੂੰ ਦਿਖਾ ਲਿਆ ਸੀ ਕਿ 3 ਮਾਤਰਾ ਛੱਡ ਲਓ 4 5, ਉਹ ਤੁਹਾਡਾ ਕੰਮ ਖਤਮ ਕਰ ਦਿੱਤਾ। ਤੁਹਾਨੂੰ ਜਿਹੜੀ ਗੁਪਤ ਰੂਪ 'ਚ ਲੋਕਾਂ ਕੋਲ ਕੁੰਜੀ, ਉਹਦੇ ਨਾਲੋਂ ਵੀ ਵਧੀਆ ਕੁੰਜੀ ਦੇ ਦਿੱਤੀ ਆ। ਹੁਣ ਤੁਸੀਂ ਮਿਹਨਤ ਨਾਲ ਇਹਨੂੰ ਵਾਰ-ਵਾਰ ਕਰਕੇ ਸੁੱਤੇ ਪਏ ਵੀ ਗਿਣੀ ਜਾਓ, ਉੱਠੇ ਦੇ ਵੀ ਗਿਣੀ ਜਾਓ, ਤੁਰਦੇ ਜਾਂਦੇ ਵੀ ਗਿਣੀ ਜਾਓ, ਤੇ ਮਿਹਨਤ ਦੇ ਨਾਲ ਚੀਜ਼ ਆ ਜਾਂਦੀ ਆ। ਤੇ ਇੱਥੇ ਮੈਨੂੰ ਇਜਾਜ਼ਤ ਦਿਓ, ਫਿਰ ਮਿਲਾਂਗੇ ਕਿਸੇ ਨਵੀਂ ਸੀਰੀਜ਼ ਦੇ ਵਿੱਚ। ਧੰਨਵਾਦ।